परम सत्कार योग गुरु साहब जी की साजी नवाज जी गुरु स्वरूप गुरु खालसा सत्संग जी हो सतगुरों की महान रहमत का सदका शामा दे वक्त कीर्तन तो उपरंत लड़ीवार कथा श्री गुरु ग्रंथ साहब जी की चलती ये जिहड़ा शब्द आप जी ने सरवण किया है पिछे इसकी आप जी कथा सुन चुके पर जिहड़े अर्थ आप जी ने सुने हैं वो बाहज अर्थ सन उस दिन यह वक्त नहीं सी कि अंतरीव अर्थ भी नाल कीते जान क्योंकि वक्त हो गया सी इसलिए उस शब्द नूं अज फिर दोहराया गया ताकि सहज भाव दे नाल अंतरीव अर्थ जिहड़े ने उन्हां दे विचार हो सके अंतरीव भाव दे जिहड़े अर्थ ने वह कठिन होया करदे पर जदों दो तीन दिन लंघ जाण कथा होई नूं या तां नाल दी नाल वो अर्थ दूरे हो जाण फिर भी समझ पै जांदी है कुछ वो जिहड़ा बाहज इतिहास दे नाल संबंध रखण वाला अर्थ सी ते उह तां श्री गोंदे दे पालक पुत्र ने जाके जिवें अकबर दे कोल शिकायत कीती है पुकार कीती है धक्के मिले ते अखीर नूं फिर उह बुरा हाल होके मर गया ते इहदे विच ही जिगासु प्रति उपदेश है उह तां दृष्टांत है जिहड़ा बाहर है दृष्टांत का पक्ष होंदा ही बाहर है उहदे द्वारा असीं अंतरीव भाव दे जो गुरबाणी दे गुहज भेद ने ते उहनां नूं पड़चोलणा कोई बाहर दीआं कहानियां नहीं है गुरबाणी विच पर जिहड़े तत्थ बाहर दे ने इतिहास उहनूं छड्डिया भी नहीं जांदा उहनूं दृष्टांत रूप दे समझ के अंतरीव भाव दे विच आप जी ने समझना सो आओ जिस प्रकार सतगुरु की कृपा करन सतपुरश विद्या के दाते जिन्हें अर्थां का दान दिता है गुरबाणी का ओ सचखंड वासी महापुरश संत ग्यानी गुरबचन सिंह जी पिंडरां वाले और धन श्री गुरु गोबिंद सिंह साहिब महाराज जिन्हां ने दमदमा साहिब अपनी रसना तो यह गुरबाणी के अर्थ उचारण किए उन्हां नूं असीं संप्रदायी अर्थ कहिंदे आ जिहड़े गुरु गोबिंद सिंह साहिब तों चले जे कुछ लोकां ने मन घड़त बना लिया है उन्हां नूं फिर संप्रदायी अर्थ नहीं कहिंदे इह बाहरले अर्थ ने सो आओ जिस प्रकार सतगुरु कृपा करदे है इह गल जरूर है भी अज थोड़ा जिहा ध्यान तुहानूं थोड़ा जिहा होर ज्यादे एकाग्र करना पए क्योंकि अंतरी पाप है निरोल बंदगी है शेख फरीदा खैर दी जे बंदगी सो आओ जिस प्रकार सतगुरु कथन कर दे सुनो जी श्लोक महला चौथा चौथे पातशाह गुरु रामदास जी ए हुण अंतरीव सिख्या बख्शे कर दे जिस प्रकार सतगुरु फरमाउंदे सुनो मल जुई भरिया नीला काला के दोलड़ा ए मल तो भाव है मैल मैल केड़ी है राग दवैश की मैल केड़ी है जन्म जन्मात्रा की जन्म जन्म के इस मन को मल लागी वह मैल की गल है ये मैल का भरिया होया और इस दे विच ते जो मल जूई भरिया ये ईरखा और दवैश दियां जूआं पईआं होईआं इहदे गोदड़े विच ईरखा कर दे द्वेष कर दे यही जुआ समझनी है और फिर एदे नाल है नीला ते काला अग्ञान करके नीलियां टाकियां लगियां हुईयां और अविद्या करके कालियां टाकियां लगियां हुईयां इस प्रकार दा एदा जीव दा जिहड़ा खंदोलड़ा ਇਹ ਜਿਹੜਾ ਇਹਦਾ ਸਰੀਰ ਰੂਪੀ ਖੰਦੋਲੜਾ ਹੈ ਇਹ ਜਿਹੜਾ ਸਰੀਰ ਰੂਪੀ ਗੋਦੜਾ ਹੈ
ਇਉਂ ਮੈਲ ਦਾ ਭਰਿਆ ਹੋਇਆ ਹੈ, ਔਗਣੀ ਭਰਿਆ ਸਰੀਰ ਹੈ, ਸੰਤ ਹੋ ਕਿਉਂ ਕਰ ਨਿਰਮਲ ਹੋਏ। ਇਹ ਸਾਰੇ ਹੀ ਪਾਪਾਂ ਦਾ ਭਰਿਆ ਹੋਇਆ, ਇਹਦੇ ਪਾਪ ਚੇਤੇ ਕਰਾਏ ਹਨ। ਅੱਗੇ ਦੱਸਦੇ ਨੇ ਜੀ, ਤਿੰਨ ਬੇਮੁਖ ਬੇਮੁਖੈ ਨੂੰ ਪਾਇਆ। ਇਹ ਜਿਹੜਾ ਸਰੀਰ ਰੂਪੀ ਜੁੱਲੜਾ ਇਹਦਾ ਪਾਇਆ ਹੋਇਆ ਨਾ, ਗੋਦੜਾ ਜਿਹਨੂੰ ਕਹਿੰਦੇ ਹੈ ਜੁੱਲਾ, ਇਹ ਬੇਮੁਖ ਮਨ ਨੇ, ਜਿਹੜਾ ਗੁਰਾਂ ਤੋਂ ਬੇਵੇਖ ਹੋਇਆ ਹੋਇਆ ਮਨ ਸੀ। ਬੇਮੁਖ ਜੀਵ ਦੇ ਗਲ ਦੇ ਵਿੱਚ ਦੇਹ ਅਧਿਆਸ ਕਰਕੇ ਪਾ ਦਿੱਤਾ, ਇਹਦੇ ਗਲ ਵਿੱਚ ਪੈ ਗਿਆ। ਦੇਹ ਅਧਿਆਸ ਹੋਣ ਕਰਕੇ ਦੇਹਾਂ ਧਾਰਦਾ ਜਗਤ ਮੈਂ, ਜਗਤ ਸੰਸਾਰ ਦਾ ਨਾਮ ਹੈ, ਜਿੱਥੇ ਗੁਰਮੁਖ ਜਨ ਬੈਠੇ ਨੇ, ਸੰਤ ਜਨ ਬੈਠੇ ਨੇ, ਔਗਣਾਂ ਵਾਲਿਆਂ ਨੂੰ ਭਾਈ ਕੋਲ ਨਹੀਂ ਬਹਿਣ ਦਿੰਦੇ। ਉਹ ਕਹਿੰਦੇ ਨਿੰਦਕ ਪੁਰਸ਼ ਦੇ ਕੋਲ ਬੈਠੇ ਜੇ ਕੋਈ ਉਸਕਾ ਸੰਗੀ ਹੋਵੇ, ਨਾਲੇ ਲਏ ਸਧਾਵੇ ਨਿੰਦਕ। ਇਸ ਕਰਕੇ ਜੋ ਕਬੀਰ ਸਾਹਿਬ ਨੇ ਕਿਹਾ ਹੈ ਵੀ ਵਰਤਨ ਜਿਹੜਾ ਕਾਲਾ ਹੈ, ਵਾਸਨ ਕਾਰੋ ਪਰਸੀਏ ਤੋ ਕੁਛ ਲਾਗੈ ਦਾਗ। ਕਾਲਾ ਵਰਤਨ ਜੀ ਸਾਰੀ ਕਾਲਸ ਨਹੀਂ ਦਏਗਾ ਤਾਂ ਦਾਗ ਤਾਂ ਲਾਊਗੇ। ਫਿਰ ਜਿਹੜੇ ਸਤ ਪੁਰਸ਼ ਨਾ, ਉਹ ਇਹਨੂੰ ਕੋਲ ਨਹੀਂ ਬਹਿਣ ਦਿੰਦੇ। ਸੰਗਤ ਜੀ ਕਹਿੰਦੇ ਵੀ ਤੂੰ ਤੇਰਾ ਇੱਥੇ ਕੀ ਕੰਮ ਹੈ, ਜਿਵੇਂ ਹੰਸਾਂ ਦੇ ਵਿੱਚ ਬਗਲੇ ਦਾ ਕੀ ਕੰਮ ਹੈ। ਤੇ ਇਸ ਪ੍ਰਕਾਰ ਫਿਰ ਉਹ ਬੈਠਣ ਨਹੀਂ ਦਿੰਦੇ ਕੋਲ, ਕਹਿੰਦੇ ਵੀ ਤੇਰਾ ਇੱਥੇ ਕੋਈ ਕੰਮ ਨਹੀਂ ਹੈ, ਤੇ ਉਹਨੂੰ ਕੋਈ ਬਹਿਣ ਨਹੀਂ ਦਿੰਦਾ ਹੈ ਸੰਗਤ ਦੇ ਵਿੱਚ। ਪਾਸ ਨਾ ਦੇਈ ਜਗਤ ਦੇ ਵਿੱਚ ਕੋਈ ਵੀ ਸਤ ਪੁਰਸ਼ ਉਹਨੂੰ ਕੋਲ ਨੀ ਬਹਿਣਾ ਹੁੰਦਾ। ਕਹਿੰਦਾ ਤੂੰ ਨਿੰਦਕ ਪੁਰਸ਼ ਹੈ ਤੇ ਤੈਨੂੰ ਤਾਂ ਨਿੰਦਿਆ ਦੀ ਗੰਦਗੀ ਲੱਗੀ ਆ, ਤੂੰ ਹੋਰ ਵੀ ਰਹੇਗਾ। ਜਿਵੇਂ ਗੁਰੂ ਘਰ ਤੋਂ ਜਿਹੜੇ ਫਿਟਕਾਰੇ ਗਏ ਹੈ, ਆਪ ਜੀ ਦੇ ਸਾਖੀ ਯਾਦ ਹੋਊਗੀ, ਸੱਤਾ ਤੇ ਬਲਵੰਡਾ ਜਦੋਂ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਫਿਟਕਾਰ ਦਿੱਤਾ, ਪਹਿਲਾਂ ਤਾਂ ਬੜੀ ਖਿਮਾ ਕੀਤੀ ਹੈ, ਐਸੀ ਵੀ ਕੋਈ ਬਾਤ ਨਹੀਂ। ਤੇ ਮਹਾਰਾਜ ਸਾਹਿਬ ਨੇ ਸਿੱਖ ਭੇਜੇ ਨਹੀਂ ਆਏ, ਬਾਬਾ ਬੁੱਢਾ ਸਾਹਿਬ ਭੇਜੇ, ਨਰਾਦਰ ਦੇ ਸ਼ਬਦ, ਗੁਰੂ ਸਾਹਿਬ ਜੀ ਆਪ ਚਲੇ ਗਏ। ਕਹਾਣੀ ਲੰਮੀ ਹੈ। ਉਹ ਗੁਰੂ ਅਰਜਨ ਦੇਵ ਜੀ ਨੂੰ ਵੀ ਬਹੁਤ ਗਲਤ ਬੋਲੇ, ਮਹਾਰਾਜ ਸਹਿਣ ਕਰਕੇ ਵੀ ਕੋਈ ਬਾਤ ਨਹੀਂ, ਕਿਉਂਕਿ ਖਿਮਾ ਸਰੂਪ ਨੇ ਸਤਿਗੁਰੂ। ਜਿਵੇਂ ਨਿੱਕਾ ਜਿਹਾ ਬੱਚਾ ਜੋ ਵੀ ਕੁਛ ਕਹਿੰਦਾ, ਸਿਆਣੇ ਬੰਦੇ ਸਹਾਰ ਲੈਂਦੇ, ਜੇ ਗਾਲਾਂ ਵੀ ਕੱਢੇ ਤਾਂ ਵੀ ਉਹ ਹੱਸ ਕੇ ਸਹਾਰ ਦਿੰਦੇ ਵੀ ਚਲੋ ਕੋਈ ਨਹੀਂ, ਬੱਚਾ ਸਿਆਣਾ ਹੋਵੇਗਾ ਸਮਝ ਲਵੇਗਾ। ਪਰ ਜਦ ਉਹਨਾਂ ਨੇ ਹੱਥ ਬੰਨੇ ਸਾਰੇ ਟੱਪ ਦਿੱਤੇ, ਕਹਿੰਦੇ ਵੀ ਤੁਹਾਡੇ ਗੁਰੂ ਨਾਨਕ ਨੂੰ ਕੌਣ ਜਾਣਦਾ ਸੀ ਦੁਨੀਆਂ, ਸਾਡਾ ਮਰਦਾਨਾ ਉਹਦੇ ਨਾਲ ਹੋਇਆ ਤੇ ਉਹ ਚੌਂਕੰਡ ਦੇ ਡਾਂਕਾ ਵੱਜ ਗਿਆ ਉਹਨਾਂ। ਫਿਰ ਗੁਰੂ ਅੰਗਦ ਦੇਵ ਜੀ ਨੂੰ ਕੌਣ ਜਾਣਦਾ ਸੀ, ਤੇ ਉਹਨਾਂ ਦੇ ਅੱਗੇ ਦਾਨਾ ਜੀ ਹੋਏ ਮਰਦਾਨੇ ਤੋਂ ਬਾਅਦ, ਉਹ ਆਏ, ਉਹ ਆਪਣੀ ਪੀੜ੍ਹੀ ਤੱਕ ਕਹਿੰਦੇ ਵੀ ਗੁਰੂ ਤਾਂ ਅਸੀਂ ਬਣਾ ਰਹੇ ਹਾਂ, ਤੁਹਾਨੂੰ ਜਾਣਦਾ ਕੌਣ। ਗੁਰੂ ਅਰਜਨ ਦੇਵ ਜੀ ਕਹਿਣ ਲੱਗੇ ਵੀ ਮੇਰੀ ਨਿੰਦਿਆ ਕਰ ਲਈ ਸੀ, ਮੈਂ ਸਹਾਇਨ ਕਰ ਲਈ, ਪਰ ਮੇਰਾ ਧਰਮ ਹੀ ਨਹੀਂ ਬਣਦਾ ਕਿ ਮੈਂ ਆਪਣੇ ਵੱਡਿਆਂ ਦੀ ਨਿੰਦਿਆ ਸੁਣਾਂ, ਤਾਂ ਗੁਰੂ ਨਾਨਕ ਦੀ ਨਿੰਦਿਆ ਕੀਤੀ ਹੈ, ਲੈ ਫਿਰ ਹੁਣ ਇਹਦੀ ਸਜ਼ਾ ਸੁਣ ਲੈ। ਮਹਾਰਾਜ ਸਾਹਿਬ ਜੀ ਕਹਿੰਦੇ ਜਿਹੜੀ ਜੀਵ ਦੇ ਨਾਲ ਗੁਰੂ ਨਾਨਕ ਦੀ ਨਿੰਦਿਆ ਕੀਤੀ ਹੈ ਨਾ, ਸਰੀਰ 'ਤੇ ਤਾਂ ਕੋਹੜ ਹੋਊਗਾ ਹੋਊਗਾ, ਤੇਰੀ ਜ਼ਬਾਨ ਵੀ ਬੰਦ ਹੋਊਗੀ ਕੋਹੜ ਦੇ ਨਾਲ। ਸਿੱਖਾਂ ਨੂੰ ਹਦਾਇਤ ਕਰ ਦਿੱਤੀ, ਜਿਹੜਾ ਸਿੱਖ ਇਹਨਾਂ ਨੂੰ ਮੂੰਹ ਲਾਏਗਾ ਕੋਲ ਵਹਾਏਗਾ, ਉਹ ਵੀ ਦਰਗਾਹ ਦਾ ਦੇਣਦਾਰ ਹੋਏਗਾ। ਜਿੱਥੇ ਦੂਰ ਤੋਂ ਹੀ ਆ ਰਿਹਾ, ਕਹਿੰਦੇ ਵੀ ਉਹ ਬੇਮੁੱਖ ਆ ਗਏ, ਕੋਲ ਨਹੀਂ ਸੀ ਬਹਿਣ ਦਿੰਦੇ, ਸੰਸਾਰ ਧੱਕੇ ਖਾਂਦੇ ਫਿਰਦੇ। ਚਲੋ, ਪਰਉਪਕਾਰੀ ਭਾਈ ਲੱਦਾ ਜੀ ਨੇ ਬਖਸ਼ਾ ਦਿੱਤੇ, ਉਹ ਕਹਾਣੀਆਂ ਨੇ ਇਹ। ਪਰ ਇਸ ਤਰ੍ਹਾਂ ਜਿਹੜਾ ਬੇਮੁੱਖ ਹੈ, ਲੋਕ ਪਰਲੋਕ ਦੇ ਵਿੱਚ ਉਹਦਾ ਨਿਰਾਦਰ ਹੁੰਦਾ, ਇੱਥੇ ਸਤਸੰਗਤ ਦੇ ਸਤਸੰਗੀ ਜਨ ਜਿਹੜੇ ਨੇ ਤੇ ਉਹ ਉਹਨੂੰ ਕੋਲ ਨਹੀਂ ਬਹਿਣ ਦਿੰਦੇ ਹੈ।
ਸੰਸਾਰ ਦੀ ਜਿਹੜਾ ਨਿਰਾਦਰ ਹੁੰਦਾ ਹੈ। ਗੁਹ ਪੜ ਸਗਵੀ ਮਲ ਲਾਏ ਮਨ ਮੁਖ ਆਇਆ, ਤੇ ਫਿਰ ਜਿਹੜਾ ਉਹਦੇ ਨਿਰਾਦਰ ਰੂਪੀ ਗੰਦਗੀ ਪੈ ਰਹੀ ਹੈ ਉਹਦੇ ਉੱਤੇ, ਉਹ ਨਾ ਗੰਦਗੀ ਹੈ ਇਹ ਪੈ ਰਹੀ ਹੈ ਉੱਤੇ, ਇਹ ਸਾਰੀ ਮੈਲ ਲੋਕਾਂ ਦੀ ਲੈ ਕਰਕੇ ਫਿਰ ਉਹ ਪ੍ਰਲੋਕ ਰੂਪੀ ਘੜ ਵਿੱਚ ਹੈ, ਉੱਥੇ ਧਰਮਰਾਜ ਨੇ ਸਜ਼ਾ ਦੇਣੀ ਹੈ। ਇਹਦਾ ਹਾਲਤ ਹੈ ਨਿੰਦਿਆ ਕਰਨ ਵਾਲੇ ਜਾਂ ਜਿਹੜਾ ਪਾਪੀ ਜੀਵ ਹੈ ਇਹਦੀ ਐਸੀ ਹਾਲਤ ਹੈ। ਪਰਾਈ ਜੋ ਨਿੰਦਾ ਚੁਗਲੀ ਨੂੰ ਬੇਮੁਖ ਕਰਕੇ ਭੇਜਿਆ, ਤੇ ਇਸ ਤਰ੍ਹਾਂ ਹੈ ਵੀ ਪਰਾਈ ਜਿਹੜੀ ਨਿੰਦਿਆ ਕਰਨੀ ਹੈ, ਪਰ ਨਿੰਦਾ ਪਰਮਲ ਮੁਖ ਸੁਧੀ ਅਗਨ ਕ੍ਰੋਧ ਚੰਡਾ, ਚੁਗਲੀ ਹੁੰਦੀ ਹੈ ਜਿਹੜੀ ਪਿੱਠ ਪਿੱਛੇ ਤੇ ਬੁਰਾਈ ਕਰਨੀ, ਤੇ ਨਿੰਦਿਆ ਸਾਹਮਣੇ ਵੀ ਹੁੰਦੇ ਆ ਤੇ ਨਿੰਦਿਆ ਪਿੱਛੇ ਹੁੰਦੀ ਹੈ, ਚੁਗਲੀ ਕਈ ਵਾਰੀ ਪਿੱਠ ਪਿੱਛੇ ਹੁੰਦੀ ਹੈ। ਪਰਾਈ ਜਿਹੜੀ ਨਿੰਦਿਆ ਚੁਗਲੀ ਦਾ ਪਾਪ ਹੈ ਇਹ ਬੇਮੁਖ ਕਰਦਾ ਰਿਹਾ, ਤੇ ਇਸ ਦੇ ਕਾਰਨ ਧਰਮਰਾਜ ਨੇ ਫਿਰ ਇਹਨੂੰ ਜਗਤ ਦੇ ਵਿੱਚ ਸੰਸਾਰ ਦੇ ਵਿੱਚ ਭੇਜਿਆ ਵੀ ਜਾ, ਹੁਣ ਕਰਮਾਂ ਦੀ ਮਾਰ ਤੇਰੇ ਤੇ ਪੈ ਗਈ ਹੈ, ਜਾਂ ਇਹਨੂੰ ਨਰਕਾਂ ਵਿੱਚ ਭੇਜਿਆ ਜਾਂ ਤੈਨੂੰ ਸਜ਼ਾ ਨਰਕਾਂ ਦੇ ਦਿੱਤੀ ਜਾਂਦੀ, ਜਾਂ ਫਿਰ ਸੰਸਾਰ ਦੇ ਵਿੱਚੋਂ ਸਵਾਸ ਪੂਰੇ ਹੋਣ ਤੋਂ ਜਦੋਂ ਸੰਸਾਰ ਦੇ ਵਿੱਚੋਂ ਵਾਹਿਗੁਰੂ ਨੇ ਭੇਜਿਆ ਕਿੱਥੇ, ਪ੍ਰਲੋਕ ਦੇ ਵਿੱਚ ਧਰਮਰਾਜ ਦੀ ਕਚਹਿਰੀ 'ਚ, ਉੱਥੇ ਕੀ ਹਾਲ ਹੋਇਆ? ਉੱਥੇ ਭੀ ਮੋਹ ਕਾਲਾ ਦੁਹਾ ਬੇਮੁਖਾਂ ਦਾ ਕਰਾਇਆ, ਉੱਥੇ ਧਰਮਰਾਜ ਦੀ ਕਚਹਿਰੀ ਦੇ ਵਿੱਚ ਇਹ ਦੋਨੇ ਬੇਮੁਖ ਕਿਹੜੇ, ਇੱਕ ਮਨ ਇੱਕ ਜੀਵ, ਇਹ ਦੋਨਾਂ ਬੇਮੁਖਾਂ ਦਾ ਜਿਹੜਾ ਨਾ ਇਹ ਮੂੰਹ ਕਾਲਾ ਕਿਵੇਂ ਹੁੰਦਾ ਹੈ, ਜਿਹਦੇ ਕੋਈ ਗੁਨਾਹ ਜਿਹੜਾ ਉਹ ਜ਼ਾਹਰ ਹੋ ਜਾਵੇ, ਕਹਿੰਦੇ ਫਲਾਣੇ ਦਾ ਮੂੰਹ ਕਾਲਾ ਹੋ ਗਿਆ, ਫਲਾਣੇ ਨੇ ਮੂੰਹ ਕਾਲਾ ਕਰ ਲਿਆ, ਉਹ ਕਾਲਸ ਤੋਂ ਬਿਨਾਂ ਹੀ ਇਹ ਸ਼ਬਦ ਹੈ ਨਾ ਸਮਾਜ ਵਿੱਚ, ਉੱਥੇ ਫਿਰ ਉੱਥੇ ਤਾਂ ਖੈਰ ਨਿੰਦਕ ਕਾ ਮਾਥਾ ਇਹਾਂ ਉਹਾਂ ਕਾਲਾ, ਦੋ ਲੋਕਾਂ ਦੇ ਚ ਤੇ ਨਿੰਦਕ ਦਾ ਮੁੱਖ ਕਾਲਾ ਹੁੰਦਾ। ਇਸ ਪ੍ਰਕਾਰ ਇਹਦਾ ਜਿਹੜਾ ਬੇਮੁਖ ਜੀਵ ਦਾ ਜਿਹੜਾ ਰੱਬ ਤੋਂ ਮੁਨਕਰ ਹੈ ਉਹਦੀ ਇਹ ਹਾਲਤ ਹੁੰਦੀ ਹੈ। ਤੜ ਸੁਣਿਆ ਸਬਦ ਜਗਤ ਵਿੱਚ ਭਾਈ, ਤੜ ਤੜਕ ਦੇ ਕੇ ਬਹੁਤ ਹੀ ਜਲਦੀ ਇਹ ਸਾਰੇ ਜਗਤ ਦੇ ਵਿੱਚ ਗੱਲ ਸੁਣੀ ਗਈ ਹੈ। ਬੇਮੁਖ ਸਣੈ ਨਫਰੈ ਪੌਲੀ ਪੌਦੀ, ਜਿਹੜਾ ਬੇਮੁਖ ਹੈ ਉਹ ਸਣੇ ਆਪਣੇ ਨਫਰੋ ਦਾ ਨਖਰ ਨਫਰ ਕੌਣ ਹੈ, ਇਹ ਜੀਵ ਰੂਪੀ ਜਿਹੜਾ ਨਾ ਇਹਦਾ ਆਪ ਹੈ ਨਫਰੇ ਦਾ ਮਨ ਹੈ, ਇਹ ਸਣੇ ਆਪਣੇ ਮਨ ਰੂਪੀ ਨਫਰ ਦੇ ਨਾ ਇਹ ਜੀਵ ਜਿਹੜਾ ਹੈ ਸਣੇ ਉਹਦੇ ਪੌਲੀ ਪਾਉਂਦੀ, ਪੌਲੀ ਨਾ ਚਰਨਦਾਸੀਆਂ ਦਾ ਜੁੱਤੀਆਂ ਦਾ ਹੈ, ਉਹ ਜੁੱਤੀਆਂ ਪੈਂਦੀਆਂ ਹੋਈਆਂ ਪਾਉਂਦੀ ਪਾਉਂਦੀਆਂ ਫਿਰ ਇਹਦਾ ਇਹ ਹਾਲ ਹੋ ਕਰਕੇ ਹਵਾ ਹੋਏ ਕੇ ਉੱਠ ਕਰ ਆਇਆ, ਹਵਾ ਛਿੱਥਾ ਜਾ ਹੋ ਕੇ ਬੇਇਜ਼ਤੀ ਕਰਾ ਕੇ ਇਹ ਅੰਮ੍ਰਿਤਸਰਾਂ ਨੂੰ ਲੇਖਾ ਦੇਣਾ ਆਏ ਕਠਣ ਦੂਤ ਜਮ ਲੈਣਾ, ਕਿਆ ਤੈ ਖਟਿਆ ਕਹਾਂ ਗਵਾਇਆ, ਚਲੋ ਸ਼ਿਤਾਬ ਦੀਵਾਨ ਬੁਲਾਇਆ, ਹਰ ਫਰਮਾਨ ਦਰਗੇ ਕਾਫ ਹੈ। ਜਦੋਂ ਦਰਗਾ ਦਾ ਇਹ ਫਰਮਾਨ ਆ ਗਿਆ, ਹੇ ਪਾਪ ਕਰਿੰਦਰ ਸਰ ਪਰ ਮੁਠੇ, ਅਜਰ ਆਈਨ ਫੜੇ ਫੜਕ ਉੱਠੇ, ਦੋਜਕ ਪਿਆ ਸਿਰਜਣ ਹਾਰ, ਲੇਖਾ ਮੰਗੇ ਬਾਣੀ। ਇਹ ਫਿਰ ਛਿੱਥਾ ਜਾ ਹੋ ਕਰਕੇ ਧਰਮਰਾਜ ਦੀ ਸਜ਼ਾ ਨੂੰ ਪਾ ਕਰਕੇ ਕਹਿੰਦੇ ਉੱਠ ਕੇ ਫਿਰ ਇਹ ਸੰਸਾਰ ਰੂਪੀ ਘਰ ਦੇ ਵਿੱਚ ਕਿੱਥੇ ਆਇਆ, ਜੂਨਾ ਰੂਪੀ ਘਰਾਂ ਦੇ ਵਿੱਚ ਧੱਕੇ ਖਾਂਦਾ ਫਿਰਦਾ। ਗੁਰਮੰਤਰ ਹੀਣ ਸਜੋ ਪ੍ਰਾਣੀ, ਤ੍ਰਿਗੰਤ ਜਨਮ ਪ੍ਰਸ਼ਨ, ਕੂਕਰੈ ਸੂਕਰੈ ਗਰਦ ਵੈ ਕਾਕੈ ਸਰਪਣੈ ਤੁਰਖ ਲੈ, ਇਉਂ ਫਿਰ ਇਹ ਜੂਨਾ ਹੀ ਧੱਕੇ ਖਾਂਦਾ ਫਿਰਦਾ। ਅੱਗੇ ਸੰਗਤੀ ਕੁੜਵੀ ਬੇਮੁਖ ਲੈ ਅਰਲਣਾ ਨਾ ਮਿਲੈ, ਸੰਗਤੀ ਕੀ ਹੈ ਜਿਹੜੇ ਸਤ ਸੰਤੋਖ ਦਇਆ ਧਰਮ ਸ਼ੁਭ ਗੁਣਾਂ ਦੀ ਸੰਗਤੀ ਜਿਹੜੀ ਹੈ, ਤੇ ਕੁੜਮ ਕੌਣ ਹੈ, ਤੇ ਜਿਹੜਾ ਵਾਹਿਗੁਰੂ ਦਾ ਪ੍ਰੇਮ ਹੈ, ਜਿਵੇਂ ਉਹਨੂੰ ਗੋਂਦੇ ਦੇ ਪਾਲਕ ਪੁੱਤਰ ਨੂੰ ਕੁੜਮਾਂ ਨੇ ਵੀ ਨਹੀਂ ਸੀ ਬਾਲਿਆ, ਉਹ ਸਾਖੀ ਤਾਂ ਸੁਣੇ ਲਈ ਤੁਸੀਂ ਪਹਿਲੇ ਅਰਥ ਦੇ ਵਿੱਚ, ਤੇ ਇੱਧਰ ਸਾਸ ਜੀ ਸਤ ਸੰਤੋਖ ਦਇਆ ਧਰਮ ਵਾਲੇ ਗੁਣ ਵੀ ਇਹਨੂੰ ਕੋਲ ਹੀ ਬਹਿਣ ਦੇ, ਜਿਹੜਾ ਪ੍ਰੇਮ ਵਾਹਿਗੁਰੂ ਦੇ ਪ੍ਰੇਮ ਰੂਪੀ ਕੁੜਮ ਹੈ ਜਿਹੜਾ, ਉਹ ਵੀ ਨਹੀਂ ਇਹਨੂੰ ਸਵੀਕਾਰ ਨਹੀਂ ਫਿਰ ਕਰਦਾ ਹੈ।
ਇਹ ਐਸਾ ਜਿਹੜਾ ਬੇਮੁਖ ਹੈ, ਰਲਣਾ ਨਾ ਮਿਲੇ ਇਹਨਾਂ ਦੇ ਨਾਲ, ਫਿਰ ਰਲਣਾ ਨਹੀਂ ਮਿਲਦਾ, ਵਾਹਿਗੁਰੂ ਦੇ ਪ੍ਰੇਮ ਨਾਲ ਨਹੀਂ ਰਲਦਾ, ਸਤਸੰਤੋਖ ਦਇਆ ਧਰਮ ਸ਼ੁਭ ਗੁਣਾਂ ਨਾਲ ਨਹੀਂ ਰਲਦਾ ਮਿਲਦਾ ਨਹੀਂ ਹੈ। ਤਾਂ ਬਹੁਟੀ ਭਤੀਜੀ ਫਿਰ ਆਣ ਘਰ ਪਾਇਆ, ਇੱਕ ਬਹੁਟੀ ਹੈ ਇੱਕ ਭਤੀਜੀ ਹੈ। ਬਹੁਟੀ ਕੀ ਹੈ? ਇਸਦੀ ਕੁਮੱਤੀ ਖੋਟੀ ਮਤ ਵਿਸ਼ਵ ਵਿਸ਼ੈਣੀ, ਇਹ ਸਾਧ ਸਿੰਘ ਜੀ ਜੀਵ ਦੀ ਇਸਤਰੀ ਮੰਨੀ ਹੈ ਕੁਮੱਤ, ਜਿਹੜੀ ਖੋਟੀ ਮਤ ਹੈ। ਤੇ ਜਿਹੜੀ ਨਿੰਦਿਆ ਚੁਗਲੀ ਹੈ ਇਹ ਭਤੀਜੀ ਮੰਨੀ ਹੈ। ਤੇ ਇਹਨਾਂ ਨੇ ਫਿਰ, ਹਾਂਜੀ ਬੋਲ ਦੋ, ਫਿਰ ਆਣ ਘਰ ਪਾਇਆ, ਇਹਨਾਂ ਨੇ ਆਣ ਲਿਆ ਕੇ ਜੀਵ ਨੂੰ ਮੁੜ ਕੇ ਜੂਨਾ ਰੂਪੀ ਘਰ ਚ ਪਾ ਦਿੱਤਾ, ਵੀ ਇੱਥੇ ਧੱਕੇ ਖਾ, ਉੱਥੇ ਸਲਾਹ ਤਾ ਇਹਨੂੰ, ਹਉਮੈ ਦਾ ਜਿਹੜਾ ਰੋਗ ਲੱਗਿਆ ਸੀ ਇਸ ਪ੍ਰਕਾਰ ਦੀ ਹਾਲਤ ਹੋ ਗਈ। ਹਾਲਤ ਪਾਲਤ ਦੋਵੇਂ ਗਏ, ਤੇ ਜੀਵ ਦਾ ਭਾਈ ਹਾਲਤ ਆ ਲੋਕ ਵੀ ਗਿਆ ਤੇ ਪਾਲਤ ਪਰਲੋਕ ਵੀ ਗਿਆ। ਨਾਮ ਨਾ ਜਪਿਆ, ਸਿਮਰਨ ਨਾ ਕੀਤਾ, ਦੋਨੇ ਲੋਕ ਵਾਲੇ ਜਿਨ੍ਹਾਂ ਨੇ ਬੰਦਗੀ ਕੀਤੀ ਉਹਨਾਂ ਨੇ ਲੋਕ ਪਰਲੋਕ ਦੋਨੇ ਸਵਾਰ ਲਏ। ਇਹਾਂ ਖੜ ਚਲੋ ਔਰ ਲਾਹ ਆਗੇ ਵਸਣ ਸੁਹੇਲਾ, ਉਹਨਾਂ ਦੇ ਤਾਂ ਸੌਖੇ ਹੋ ਗਏ, ਪਰ ਜਿਹੜਾ ਮਨਮੁੱਖ ਹੈ ਭਾਈ, ਉਹਨਾਂ ਦੇ ਦੋ ਲੋਕ ਜਿਹੜੇ ਨੇ, ਹਲਤ ਪਲਤ ਦੋਵੇਂ ਗਏ, ਆਹ ਲੋਕ ਵੀ ਗਿਆ ਤੇ ਪਰਲੋਕ ਵੀ ਗਿਆ। ਨਿਤ ਭੁੱਖਾ ਕੂਕੇ ਤੇ ਹਾਇਆ, ਤੇ ਉਹ ਨਿਤ ਹਮੇਸ਼ਾ ਪਦਾਰਥਾਂ ਦੀ ਭੁੱਖਾ ਹੀ ਰਹਿੰਦਾ। ਭੁੱਖਿਆ ਭੁੱਖ ਨਾ ਉਤਰੀ ਜੇ ਬੰਦਾ ਪੁਰੀਆਂ ਪਾ, ਉਹਦੀ ਭੁੱਖ ਨਹੀਂ ਉਤਰੀ। ਜੇ ਤਿੰਨਾਂ ਲੋਕਾਂ ਦਾ ਵੀ ਭਾਰ ਬਣ ਕੇ ਸਮੁਦਾਵ ਨੂੰ ਦੇ ਦੀਏ ਵੀ ਤਿੰਨਾਂ ਲੋਕਾਂ ਦਾ ਮਾਲਕ ਬਣਾ ਦਿੱਤਾ, ਮਰ ਗਏ ਤੇ ਤਾਂ ਵੀ ਭੁੱਖ ਨਹੀਂ ਉਤਰ ਸਕਦੀ। ਤੇ ਉਹ ਇਸ ਪ੍ਰਕਾਰ ਫਿਰ ਪਦਾਰਥਾਂ ਦੀ ਭੁੱਖ ਹੈ, ਇਹ ਭੁੱਖ ਦੇ ਵਿੱਚ ਵਿਸ਼ਿਆਂ ਦੀ ਪਿਆਸ ਲੱਗੀ ਰਹਿੰਦੀ ਹੈ। ਇਹਨੂੰ ਵਿਸ਼ਿਆਂ ਦਾ ਪਿਆਸਾ ਪਦਾਰਥਾਂ ਦੀ ਭੁੱਖ ਵਾਲਾ ਨਿੱਤੇ ਧੱਕੇ ਖਾਂਦਾ ਪੈਂਦਾ। ਜੇ ਕੁੱਤੇ ਦੀ ਜੂੰਝ ਪਾਇਆ ਹੋਇਆ ਤਾਂ ਵੀ ਤਾਂ ਪਦਾਰਥ ਲੱਭਦਾ ਹੀ ਫਿਰਦਾ, ਫਿਰ ਕਿਹੜਾ ਵਿਸ਼ਾ ਭੁੱਖ ਨੂੰ ਨਹੀਂ ਲੱਭਦਾ ਫਿਰਦਾ, ਧੱਕੇ ਤਾਂ ਖਾਂਦਾ ਫਿਰ ਵੀ ਫਿਰਦਾ। ਇਹ ਭੁੱਖ ਤੇ ਪਿਆਸ ਹੈ, ਕੂਕਾ ਮਾਰਦਾ, ਮਨ ਇੱਛਤ ਪਦਾਰਥ ਨਹੀਂ ਮਿਲਦੇ, ਇਹਦੀ ਹਾਲਤ ਹੁੰਦੀ ਹੈ ਬੇਮੁਖ ਦੇ। ਧੰਨ ਧੰਨ ਸਵਾਮੀ ਕਰਤਾ ਪੁਰਖ ਹੈ, ਧੰਨ ਤਾਂ ਦੇ ਯੋਗ ਭਾਈ ਸਵਾਮੀ ਅਕਾਲ ਪੁਰਖ ਹੈ। ਮਨ ਕਰਕੇ ਬਾਣੀ ਕਰਕੇ ਧੰਨ ਕਹਿੰਦੇ ਹਨ ਕਰਤੇ ਪੁਰਖ ਨੂੰ, ਜਿਹੜਾ ਸ੍ਰਿਸ਼ਟੀ ਪੈਦਾ ਕਰਦਾ। ਜਿਨ ਨਿਆਉ ਸੱਚ ਬਹਿ ਆਪ ਕਰਾਇਆ, ਜਿਹਨੇ ਸੱਚ ਦਾ ਨਿਆਉ ਧਰਮ ਰਾਜ ਦੀ ਜ਼ਬਾਨ ਤੋਂ, ਧਰਮ ਰਾਜ ਨੂੰ ਹੁਕਮ ਕਰਕੇ, ਧਰਮ ਰਾਜ ਨੂੰ ਹੁਕਮ ਹੈ ਬੈ ਸੱਚਾ ਧਰਮ ਵਿਚਾਰ, ਦੂਜੇ ਭਾਏ ਦੁਸ਼ਟ ਆਤਮਾ ਉਹ ਤੇਰੀ ਸਰਕਾਰ, ਉਹ ਤੇਰੀ ਸਰਕਾਰ ਹੈ ਮਹਾਰਾਜ, ਤੇਰਾ ਹੁਕਮ ਉਹਨਾਂ ਦੇ ਉੱਤੇ ਹੈ। ਧਰਮ ਰਾਜ ਜਿਹੜਾ ਉਹ ਵਾਹਿਗੁਰੂ ਦੇ ਹੁਕਮ ਦੇ ਵਿੱਚ ਨਿਆਂ ਕਰਦਾ, ਕਨਿਆ ਨਹੀਂ ਕਰਦਾ। ਇਸ ਪ੍ਰਕਾਰ ਕਿਹਾ ਹੈ, ਜੋ ਨਿੰਦਾ ਕਰੇ ਸਤਿਗੁਰ ਪੂਰੇ ਕੀ, ਪੂਰਨ ਗੁਰੂ ਬ੍ਰਹਮ ਨੇਸ਼ਟੀ ਬ੍ਰਹਮ ਸਰੋਤਰੀ, ਪੂਰਨ ਗੁਰੂ ਬ੍ਰਹਮ ਗਿਆਨੀ, ਬ੍ਰਹਮ ਗਿਆਨੀ ਕੀ ਦ੍ਰਿਸ਼ ਅੰਮ੍ਰਿਤ ਵਰਸੀ, ਜਿਹੜਾ ਐਸੇ ਸਤਪੁਰਸ਼ਾਂ ਦੀ ਨਿੰਦਿਆ ਕਰਦਾ ਹੈ। ਸੋ ਸੱਚੇ ਮਾਰ ਪਚਾਇਆ, ਉਹ ਸੱਚੇ ਵਾਹਿਗੁਰੂ ਨੇ ਮਾਰ ਕੇ ਨਰਕਾਂ ਦੇ ਚ ਪਹੁੰਚਾ ਦਿੱਤਾ, ਗਲ ਪਚ ਗਿਆ ਹੈ, ਜਿਹੜੀਆਂ ਜੂਨੀਆਂ ਚ ਫਿਰਦਾ। ਇਹੋ ਅੱਖਰ ਤਿੰਨ ਆਖਿਆ, ਗੁਰੂ ਰਾਮਦਾਸ ਜੀ ਕਹਿੰਦੇ ਅੱਖਰ ਮੈਨੂੰ ਉਸ ਨੇ ਕਹੇ ਨਾ, ਮੈਂ ਆਪਣੇ ਕੋਲੋਂ ਨੀ ਕਹਿੰਦਾ, ਹਾਂ ਆਪੋ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮਾਉ ਜੀਉ, ਇਹ ਮੈਂ ਅੱਖਰ ਜਿਹੜੇ ਕਹੇ ਨੇ ਇਹ ਮੈਂ ਨਹੀਂ ਕਹੇ, ਇਹ ਅੱਖਰ ਤਾਂ ਉਹਨੇ ਕਹੇ ਨ, ਜਿਨ ਜਗਤ ਸਭ ਉਪਾਇਆ, ਜਿਹਨੇ ਸਾਰਾ ਸੰਸਾਰ ਪੈਦਾ ਕੀਤਾ, ਸੰਸਾਰ ਦੀ ਰਚਨਾ ਕੀਤੀ ਹੈ, ਇਹ ਨਿਆਂ ਦੀ ਗੱਲ ਉਹਨਾਂ ਨੇ ਕਹੀ ਹੈ, ਮੈਂ ਸੁਣਾ ਦਿੱਤੀ ਸੰਸਾਰ ਨੂੰ। ਮਹੱਲਾ ਚੌਥਾ, ਚੌਥੇ ਪਾਤਸ਼ਾਹ ਅੱਗੇ ਹੁਣ ਮਹੱਲਾ ਉਚਾਰਨ ਕਰਦੇ ਹੈ। ਸਾਹਿਬ ਜਿਸ ਕਾ ਨੰਗਾ ਭੁੱਖਾ ਹੋਵੇ, ਹੁਣ ਅਗਲੇ ਮਹੱਲੇ ਦੇ ਵਿੱਚ ਮਹਾਰਾਜ ਕਹਿੰਦੇ ਹੈ, ਕਹਿੰਦੇ ਸੰਸਾਰ ਦੇ ਵਿੱਚ ਜਿਹੜੇ ਪਖੰਡੀ ਲੋਕ ਹੈ, ਦੇਹ ਅਧਿਆਸੀ ਕੁਕਰਮੀ ਪੁਰਸ਼ ਹੈ, ਪੂਜਾ ਕਰਾਉਣ ਵਾਸਤੇ ਬੜਾ ਡੰਬਰਾ ਚਲੈਂਦੇ ਹੈ, ਤੇ ਉਹ ਐਸਾ ਸਾਸ ਜੀ ਬਹੁਤ ਕੁਛ ਆਪਣੀ ਅੱਖੀਂ ਦੇਖਿਆ, ਤੇ ਵਾਹਿਗੁਰੂ ਦੀ ਕਿਰਪਾ ਕਰੇ, ਕਿਸੇ ਦਾ ਨਾਂ ਲੈਣ ਦੀ ਲੋੜ ਨਹੀਂ ਹੁੰਦੀ, ਤੇ ਬੜੇ ਹੀ ਜ਼ਿੰਦਗੀ ਦੇ ਤਜਰਬੇ ਹੋਇਆ ਵੀ ਸੰਸਾਰ ਮਗਰ ਕਿਵੇਂ ਲੱਗਦਾ। ਸਾਡੇ ਜਸੇ ਦੇ ਵਿੱਚ ਇੱਕ ਬੜਾ ਚੰਚਲ ਜਿਹਾ ਪਚੰਗੀ ਆ ਗਿਆ, ਬਹੁਤ ਪੁਰਾਣੀ ਗੱਲ ਹੈ, ਉਦੋਂ ਜਥਾ ਰੰਧਾਵੀ ਹੁੰਦਾ ਸੀ, ਤੇ ਮੈਂ ਉਹਨੂੰ ਦੇਖਿਆ, ਮੈਂ ਕਿਹਾ ਵੀ ਗੁਰਮੁਖਾ ਤੂੰ ਕਾਹਦੇ ਲਈ ਆ ਗਿਆ ਸਾਡੇ ਕੋਲ, ਵੀ ਤੇਰਾ ਤਾਂ ਇੱਥੇ ਦਾਲ ਨਹੀਂ ਗਲਣੀ,
तेरा सुभा नहीं मिलता। चलो सिंह कहन लगे जी फिर यह सुधर गए कितने हजे लोग भी थोड़ा जा ए भी चलो जसे दे विच आके कोई बात नहीं हो रह गया जसे विच ढोलकी बजाउण दा गुण हैगा सी उहदे कोल पहले ते कुछ कहिंदा सी होर सिखणी ते मैं उहनूं कहा भी भाई जसे दी मर्यादा है भई दस पढ़ाई कद तो शुरू करनी है। कहिंदा है जी जिवें सुणिया नहीं हुंदा। ओ मैं क्या पढ़ाई कदों शुरू करनी है? कहना अच्छा जी पढ़ना भी पऊगा जिवें मेरे तो बहुत माड़ी गल कही गई उन्होंने। कहना अच्छा जी पढ़ना भी पऊगा? मैं क्या कोई आसान करना मेरे ते पढ़ना पऊगा और आया कदे वास्ते है? कहना मैं तो पढ़ने नहीं आया, मैं तो ढोलकी बजाउणा है, ढोलकी मैनू आउंदी है कोई होर सिखूंगा। मैं क्या फिर तू जा इत्थों। कहना पढ़न तो बिना नहीं रखते मखाने। कहना चल फिर मैं औखा सौखा हो के पढ़ लेना थोड़ा कला। जपजी साहब पढ़िया, जपजी साहब की संथ्या होगी मुड़ के फिर बिटर गया। उत्थे दसवीं तक का स्कूल सी ते जयदास जी कहिंदे बाबा जी भी ये तो तोड़ने पैना ये जदों लड़कियां नूं छुट्टी होंदी है अपनी धियां भैणां ने इहदी निगाह नहीं ठीक है देखदा रहिंदा उत्थे। एक दो बारी जसेदार जी ने उहदे नाल हिसाब किताब भी थोड़ा जिहा करिया मेरी गैर हाजरी च। मैं कहा चलो एक नूं तां ठीक नहीं है। वह कहिंदा जी नहीं भंग भुंग घोटने को बैरी दल रोकने को मूर्ख के ठोकने को छोटा सावधान है। कहत बिहारी राम छोटे का ही सारा जान जैसा तो छोटा तिसका ही मानता है। भी थोड़ा बहुत ये करना पैंदा मूर्ख। ਤੇ ਉਹ ਜਦੋਂ ਦੇਖਿਆ ਵੀ ਜ਼ਿਆਦੇ ਖਿੱਚ ਧੂ ਹੁੰਦੀ ਆ ਹੋਰ ਹੈ ਉਹਦੀ ਦਾਲ ਨਾਲ ਗਲੀ ਜੀ ਚਲਿਆ ਗਿਆ। ਜਾ ਕੇ ਉਹਨੇ ਬਹੁਤ ਦੂਰ ਕਈ ਜ਼ਿਲ੍ਹੇ ਜਾ ਕੇ ਪਾਰ ਜਾ ਕੇ ਸਿਰ ਕੱਢਿਆ ਉਹਨੇ। ਮੁੱਕਦੀ ਗੱਲ ਇੱਕ ਸਮਾਂ ਐਸਾ ਵੀ ਦੋ ਟਰੱਕ ਭਰ ਕੇ ਉੱਥੇ ਆਇਆ ਮਿਲਣ। ਉਹ ਇੱਕ ਬੀਬੀਆਂ ਦਾ ਟਰੱਕ ਭਰਿਆ ਹੋਇਆ ਨੱਕੋ ਨੱਕ, ਇੱਕ ਭਾਈਆਂ ਦਾ ਉਹਦੇ ਚੇਲੇ ਚੇਲੀਆਂ ਦਾ। ਉੱਥੇ ਗੁਰਦੁਆਰੇ ਦੇ ਸਾਹਮਣੇ ਮੇਰਾ ਮਕਾਨ ਸੀ ਕੋਠੀ ਤੇ ਮੈਂ ਸਵੇਰੇ ਤੇ ਜਦੋਂ ਮੇਰੇ ਕੋਲ ਸੁਨੇਹਾ ਗਿਆ ਕਹਿੰਦੇ ਜੀ ਸੰਤ ਆਇਆ ਕਿ ਕੋਈ ਮਿਲਣ ਵਾਸਤੇ। ਮੈਂ ਕਿਹਾ ਜੀ ਮੈਂ ਆਇਆ, ਮੈਨੂੰ ਹੁਣ ਕੀ ਪਤਾ ਸੀ ਵੀ ਉਹੀ ਆ ਜਿਹੜਾ ਇੱਥੇ ਨਲਾਇਕ ਜਿਹਾ ਸੀ। ਜਦੋਂ ਮੈਂ ਗਿਆ ਮੱਥਾ ਟੇਕਿਆ ਗੁਰੂ ਗ੍ਰੰਥ ਸਾਹਿਬ ਅਰਦਾਸ ਕੀਤੀ ਨਿਤਨੇਮ ਦੀ, ਮੈਂ ਕਿਹਾ ਭਾਈ ਕਿੱਥੇ ਆ ਸੰਤ? ਉਹ ਕਮਰੇ 'ਚ ਬੈਠਾ ਜਿਵੇਂ ਢੋਲਕੀ ਦੀਆਂ ਤੜੀਆਂ ਕਸੀਆਂ ਹੁੰਦੀਆਂ ਨਾ ਐਂ, ਅੱਖਾਂ ਬੰਦ। ਉਹ ਮੇਰੇ ਗਏ ਤੇ ਮੈਨੂੰ ਉੱਠਿਆ, ਜਣੀ ਮੈਨੂੰ ਵੀ ਜਣਾਇਆ ਵੀ ਮੇਰੀ ਅਵਸਥਾ ਹੁਣ ਬਹੁਤ ਉੱਚੀ ਹੋ ਗਈ, ਜਸੇ 'ਚ ਮੇਰੇ ਨਾਲ ਦਾ ਕੋਈ ਨਹੀਂ ਹੈ। ਉਹ ਮੈਨੂੰ ਤਾਂ ਉਹਦਾ ਪਤਾ ਸੀ ਰਗ ਰਗ ਦਾ, ਮੈਂ ਵਾਕ ਉਹਦਾ। ਜਥੇਦਾਰ ਜੀ ਹੱਸੀ ਜਾਣ ਕਹਿੰਦੇ ਵੀ ਕਰਦਾ ਕੀ ਹੈ ਖੇਗਨ ਇਹ। ਇੱਕ ਉਹਨੂੰ ਗੁੱਸਾ ਵੀ ਆਵੇ ਭਾਈ ਦਰਸ਼ਨ ਸਿੰਘ ਨੂੰ। ਮੈਂ ਵੀ ਚਲੋ ਕੋਈ ਨਹੀਂ ਘਰ ਆਏ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਹੁਕਮ ਹੈ ਵੀ ਦੁਸ਼ਮਣ ਵੀ ਚੱਲ ਕੇ ਘਰ ਆ ਜਾਵੇ ਨਾ ਫਿਰ ਉਹਦਾ ਅਪਮਾਨ ਨਹੀਂ ਕਰਨਾ। ਇਹ ਗੁਰੂ ਗੋਬਿੰਦ ਸਿੰਘ ਜੀ ਦਾ ਪਾਵਨ ਬਚਨ ਹੈ ਸ੍ਰੀ ਦਸ। ਮੈਂ ਉੱਥੋਂ ਜਾਣ ਲੱਗਿਆ ਉਹਦੇ ਚੇਲੇ ਨੂੰ ਕਿਹਾ, ਮੈਂ ਕਿਹਾ ਵੀ ਤੁਹਾਡੇ ਸੰਤਾਂ ਦੀ ਸਮਾਧੀ ਲੱਗੀ ਵੀ ਹੈ, ਮੇਰੇ ਕੋਲ ਇੰਨਾ ਵਕਤ ਨਹੀਂ ਹੈ, ਜਦੋਂ ਖੁੱਲ ਜੂਗੀ ਸਮਾਧੀ ਫਿਰ ਤੁਸੀਂ ਮੈਨੂੰ ਬੁਲਾ ਲਿਆ। ਉਹਦੀ ਕਿੱਥੇ ਲੱਗੀ ਸਮਾਧੀ? ਉੱਠ ਕੇ ਖੜਾ ਹੋ ਗਿਆ ਜਦ ਹਜੇ ਕਹਿੰਦੇ ਆਜੀ ਉਹ ਮੈਨੂੰ ਕਹਿੰਦਾ ਜੀ ਮੇਰੀ ਬੇਨਤੀ ਹੈ ਜੀ, ਬੇਨਤੀ ਹੈ ਬੇਨਤੀ, ਤਿੰਨ ਚਾਰ ਵਾਰੀ ਇੱਧਰ ਨੂੰ ਇੱਧਰ ਨੂੰ ਇੱਧਰ ਨੂੰ। ਮੈਂ ਕਿਹਾ ਤੈਨੂੰ ਹੋ ਕੀ ਗਿਆ ਇੱਥੇ ਗੱਲ? ਕਹਿੰਦਾ ਨਹੀਂ ਨਹੀਂ ਇੱਧਰ ਹੋ ਗਏ। ਮੈਂ ਕਿਹਾ ਹਾਂ ਦੱਸ ਮੈਨੂੰ ਅੰਦਰ ਥੋੜ੍ਹਾ ਜਿਹਾ ਉਹਦੇ ਦੇਰ ਸੀ ਵੀ ਇਹ ਆ ਕਿਉਂ ਗਿਆ ਇੱਥੇ? ਕਹਿੰਦਾ ਜੀ ਮੇਰੀ ਬੇਨਤੀ ਹੈ ਵੀ ਇਹਨਾਂ ਦੇ ਸਾਹਮਣੇ ਨਾ ਮੇਰੀ ਬੇਇੱਜ਼ਤੀ ਨਾ ਕਰ ਦਿਓ, ਮੈਂ ਜਿਹਾ ਜਿਹਾ ਹੈ ਤੁਹਾਨੂੰ ਪਤਾ ਹੀ ਆ ਵੀ ਬਸ ਤੁਸੀਂ ਇਹਨਾਂ ਦੇ ਸਾਹਮਣੇ। ਮੈਂ ਕਿਹਾ ਮੈਂ ਸਮਝ ਗਿਆ ਵੀ ਤੇਰੀ ਦੁਕਾਨ ਵਧੀਆ ਚੱਲ ਪਈ ਹੈ, ਲੁੱਟਣ ਕਨੀ ਦੇ ਸੰਸਾਰ ਪਿਆ, ਤੇਰਾ ਦਾਅ ਲੱਗ ਗਿਆ, ਲੁੱਟ ਰਹੇ ਮੈਂ ਕੀ ਕਹਿਣਾ, ਜਾਂ ਇਹਨਾਂ ਨੂੰ ਲੈ ਕੇ ਦਬਾਓ ਇੱਥੇ ਇੱਥੇ ਨਾ ਹੀ ਮੁੜ ਕੇ ਨਹੀਂ ਆਇਆ। ਫਿਰ ਮੈਂ ਉੱਥੋਂ ਅਨੁਮਾਨ ਲਾਇਆ ਕਿ ਸੰਸਾਰ ਜਿਹੜਾ ਹੈ ਮਗਰ ਕਿਸ ਦੇ ਲੱਗਦਾ? ਭਾਈ ਦਰਸ਼ਨ ਸਿੰਘ ਦੇ ਜੇ ਦਾੜੀ ਨਹੀਂ ਸਿਆਈ ਜਦੋਂ ਜਥੇ 'ਚ ਆਇਆ, ਉਹਦੇ ਮਗਰ ਹੁਣ ਤੱਕ ਨਹੀਂ ਲੱਗਿਆ। ਇੱਕ ਮਹਾਨ ਵਿਦਵਾਨ ਹੈ, ਵਿਦਾਂਤ ਪੜ੍ਹਨ ਵਾਸਤੇ ਸੰਪਰਦਾ ਦੇ ਬਾਕੀ ਦੇ ਕੁਛ ਸੰਪਰਦਾ ਦੇ ਲੋਕ ਵਿਦਾਂਤ ਪੜ੍ਹਨ ਆਉਂਦੇ ਵੀ ਜਥੇ ਰੰਧਾਵੇ 'ਚ ਵੀ ਚਾਰ ਸਾਗਰ ਪੜ੍ਹਾਇਆ ਜਾਂਦਾ, ਉਹਦੇ ਜਵਾਨੀ ਕੰਠ ਹੋਇਆ ਪਿਆ। ਉਹ ਕਿਸੇ ਨੇ ਨਹੀਂ ਮੰਨਿਆ, ਜਿਹਨੂੰ ਕੁੱਟ ਕੁੱਟ ਕੇ ਸਿੱਧਾ ਕਰਦਾ ਸੀ ਉਹ ਦੋ ਟਾਕਰ ਭਰੀ ਫਿਰਦਾ। ਇੱਥੋਂ ਅਨੁਮਾਨ ਲਾਓ
भी पखंड दे विच एक शक्ति है जिहड़ी गुरु गोबिंद सिंह ने कही, भेख दिखायो जगत को लोगन को, लोगों नूं वस करन दी शक्ति तो हैगी उहदे विच भी, यह गल वखरी है जिहड़ी गांह वाली तुक है, अंतकाल काती कटियो बास नरक मोहि। सो इस करके है भी जिहड़ा पखंड है ना किथे तोकड़ी सी, साहिब जिसका नंगा भुखा होवे, साहिब मालिक जिहड़ा पखंडी गुरु बणिया बैठा है ते जिहदा होवे नंगा भुखा, जणी बेइज्जती करके शर्म दा कपड़ा नहीं है, सिफत सरों दा कपड़ा नहीं है पहनिया होया, ते ओ बेइज्जत हो रहा है थां थां, ते साहिब जिसका नंगा भुखा, ओ तृष्णा दी भुख लगी हुई है, बेइज्जती करके नंगा होया लोक परलोक दे विच, ऐसा जिहड़ा है पखंडी इसदा नफर कित्थों रज खाए, ओहदा जिहड़ा नफर नौकर जणी ओहदा जग्यासु सेवक चेला जां चेली, ओ कित्थों नाम रूपी भोजन रज रज के खा लूगा, ओ ब्रह्म ज्ञान दा भोजन कित्थों चक के खा लूगा, ओहदा पहला गुरु ए ब्रह्म ज्ञान दा ओ है ही नहीं, रजे ही नहीं है, तृप्ति नहीं होई उहनूं, तो पदार्थां दा भुखा है, इस करके फिर ओ कित्थों रज के खा सकदा है। जे साहिब कै घर वत होवे, जे भाई साहिब जिहड़ा साधक है ओहदे हिरदे रूपी घर दे च आत्म दी सिख्याता कार रूपी वस्तु होवे, सो नफर हथ आवे, ओ जिग्यासु दे हथ आ सकदा गया, ਇਹ ਠੀਕ ਹੈ। ਅਣਹੋਦੀ ਕਿਥੋਂ ਪਾਏ, ਜਦੋਂ ਹੈ ਹੀ ਨਹੀਂ ਉਹੀ ਅਗਿਆਨੀ ਹੈ, ਗੁਰੂ ਜਿਨ੍ਹਾਂ ਕਾ ਅੰਧਲਾ ਸਿੱਖ ਵੀ ਅੰਧੇ ਕਰਮ ਕਰੇ ਨ, ਉਹ ਭਾਣੇ ਚੱਲਣ ਆਪਣੇ ਨਿਤ ਝੂਠੋ ਝੂਠ ਬਲੇ, ਉਹ ਤਾਂ ਇਉਂ ਕਰਦੇ ਨ, ਜਿਸ ਦੀ ਸੇਵਾ ਕੀਤੀ ਫਿਰ ਲੇਖਾ ਮੰਗੀ ਹੈ, ਜੇ ਜੀ ਪਖੰਡੀ ਦੀ ਸੇਵਾ ਕਰਨ ਤੋਂ ਧਰਮ ਰਾਜ ਲੇਖਾ ਮੰਗੇ ਹਿਸਾਬ ਮੰਗੇ, ਲੇਖਾ ਨਾਮ ਹਿਸਾਬ ਦਾ ਹਿਸਾਬ ਮੰਗੇ ਵੀ ਤੂੰ ਕਿਹੋ ਜੇ ਪਖੰਡੀ ਦੀ ਸੇਵਾ ਕਰਦਾ ਰਿਹਾ। ਮਹਾਰਾਜ ਨੇ ਸਿੱਧਿਆਂ ਸ਼ਬਦਾਂ ਦੇ ਵਿੱਚ ਕਿਹਾ, ਗ੍ਰੀਨ ਬਾਜ ਸਤਿਗੁਰੂ ਕਹਿੰਦੇ ਨੇ, ਜੋ ਪਾਥਰ ਕੀ ਪਾਈ ਪਾਏ ਇਸ ਕੀ ਕਾਲ ਅਜਾਈ ਜਾਏ, ਬਈ ਧੰਨ ਹੋ ਵੈਸੇ ਲੈਸਟਰ ਵਾਲਿਓ, ਮੈਂ ਇੱਥੇ ਦੀਆਂ ਕਮੇਟੀਆਂ ਨੂੰ ਵੀ ਧੰਨ ਕਹਿਣਾ ਤੇ ਤੁਸੀਂ ਵੀ ਧੰਨ ਹੀ ਹੋ, ਪਤਾ ਕਿਉਂ, ਆਹ ਤਿੰਨਾਂ ਲੋਕਾਂ ਦਾ ਮਾਲਕ ਗੁਰੂ ਗ੍ਰੰਥ ਸਾਹਿਬ, ਇਹਦੇ ਕੰਨੀ ਨੂੰ ਤਾਂ ਪਿੱਠ ਹੁੰਦੀ ਆ, ਉਹ ਫੋਟੋ ਜਿਹੜੀ ਸੋਭਾ ਸੁਣੀ ਬਣਾਈ ਹੈ ਉਹਦੇ ਕੰਨੀ ਨੂੰ ਮੂੰਹ ਹੁੰਦਾ ਕਈਆਂ ਬੀਬੀਆਂ ਦਾ, ਇੱਧਰ ਪਿੱਠ ਹੁੰਦੀ ਹੈ, ਇਸ ਕਰਕੇ ਮੈਂ ਕਹਿੰਦਾ ਧੰਨ ਹੀ ਹੋ ਤੂੰ, ਤੁਸੀਂ ਇੰਨੀ ਮਨਮਤ ਦੇਖ ਕੇ ਜਰੀ ਜਾਂਦੇ ਹੋ, ਕਮੇਟੀਆਂ ਵੀ ਸੁੱਤੀਆਂ ਪਈਆਂ ਤੇ ਤੁਸੀਂ ਵੀ ਸੁੱਤੇ, ਕੋਈ ਜਾਗਦਾ ਕੋਈ ਵੀ ਨਹੀਂ ਹੈ, ਜੇ ਇੱਥਾ ਮੱਥਾ ਟੇਕ ਕੇ ਕੁਛ ਨਹੀਂ ਮਿਲਿਆ, ਉਹ ਸੋਭਾ ਸੁਣੀ ਬਣਾਈ ਫੋਟੋ ਦੇ ਨਾਲ, ਤੁਹਾਨੂੰ ਦੱਸੋ ਕੀ ਮਿਲੂਗਾ। ਔਰ ਮੈਂ ਨਿਸ਼ਚੇ ਨਾਲ ਕਹਿੰਦਾ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਅਸਲੀ ਫੋਟੋ ਮੈਂ ਵੇਖੀ ਹੈ, ਸੁਣੀ ਹੈ, ਔਰ ਮੇਰੇ ਕੋਲ ਸਬੂਤ ਹੈ ਕਿੱਥੇ ਪਈ ਹੈ, ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੇ ਹੱਥ ਨਾਲ ਬਣਾਈ, ਗਲ ਤੱਕ ਬਣਾਈ, ਫੋਟੋ ਬਣਾਉਣ ਵਾਲੇ ਨੇ, ਉਹਦਾ ਰੰਗ ਫਿੱਟ ਗਿਆ, ਰੰਗ ਉਹੀ, ਬੁਰਸ਼ ਉਹੀ, ਜਿੱਥੇ ਹੱਥ ਗੁਰੂ ਤੇਗ ਬਹਾਦਰ ਸਾਹਿਬ ਦੇ ਲੱਗਦੇ ਰੰਗ ਵੀ ਨਹੀਂ ਫਿੱਟਿਆ, ਜਿਵੇਂ ਅਸਮਾਨ ਦਾ ਫਰਕ ਹੈ, ਜਿਹਨੂੰ ਮੱਥੇ ਟੇਕਦੇ ਹੋ ਤੇ ਗੁਰੂ ਗ੍ਰੰਥ ਸਾਹਿਬ ਕੰਨੀ ਕਰ ਲੈ ਨੇ ਪਿੱਠ, ਉਹ ਕੰਮ ਸੇ ਕੰਮ, ਜੇ ਤੁਸੀਂ ਫੋਟੋ ਪੂਜਣੀ ਆਪਣੇ ਘਰ ਰੱਖ ਕੇ ਪੂਜ ਲਓ, ਤੂੰ ਗੁਰਦੁਆਰੇ ਗੁਨਾਹੀ ਕਿਉਂ ਬਣਦੇ ਹੋ ਭਾਈ, ਲੇਖਾ ਤਾਂ ਫਿਰ ਮੰਗੂਗਾ ਧਰਮਰਾਜ। ਇਹ ਤਿੰਨਾਂ ਲੋਕਾਂ ਦਾ ਮਾਲਕ ਗੁਰੂ ਗ੍ਰੰਥ ਕਲਯੁਗ ਪਇਓ ਸ੍ਰੀ ਗੁਰੂ ਰੂਪ ਮਹਾਨ, ਉਹਦੇ ਵੱਲ ਨੂੰ ਪਿੱਠ ਤੇ ਸੋਭਾ ਸਿਕੰਨੀ ਨੂੰ ਮੂੰਹ, ਧੰਨ ਹੀ ਨਹੀਂ ਤਾਂ ਹੋਰ ਕੀ ਹੈ ਭਾਈ, ਧੰਨ ਹੀ ਹੋ ਜਿਹੜਾ ਇੰਨਾ ਕੁਛ ਜਰੀ ਜਾਂਦੇ ਹੋ, ਤੇ ਗੁਰੂ ਕਿਰਪਾ ਹੀ ਕਰੇ। ਸਾ ਸੇਵਾ ਔਖੀ ਹੋ, ਉਹ ਸੇਵਾ ਔਖਾ ਕਰੇਗੀ ਭਾਈ, ਜਿਹੜੀ ਇਸ ਤਰ੍ਹਾਂ ਦੀ ਸੇਵਾ ਹੈ ਪਖੰਡੀਆਂ ਆਪਦੇ, ਨਾਨਕ ਸੇਵਾ ਕਰੋ ਹਰ ਗੁਰ ਸਫਲ ਦਰਸ਼ਨ ਕੀ, ਸੇਵਾ ਕਰਨੀ ਆ ਭਾਈ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਰਾਏ ਸਤਿਗੁਰੂ ਦੀ ਸੇਵਾ ਕਰੋ, ਫਿਰ ਲੇਖਾ ਮੰਗੇ ਨਾ ਕੋਈ, ਧਰਮਰਾਜ ਦੀ ਮਜਾਲ ਹੈ ਵੀ ਸਿੱਖ ਦੀ ਹੱਥ ਬਾਂਹ ਨੂੰ ਹੱਥ ਪਾ ਲਵੇ ਆ ਕੇ ਵੀ ਲੇਖਾ, ਧਰਮਰਾਜ ਦਰ ਕਾਗਜ਼ ਫਾਰੇ ਜਨ ਨਾਨਕ ਲੇਖਾ ਸਮਝਾ, ਇਸ ਪ੍ਰਕਾਰ ਕਿਹਾ ਹੈ। ਪੌੜੀ ਨਾਨਕ ਵਿਚਾਰ ਹੈ ਸੰਤ ਜਨ, ਤੇ ਮਹਾਰਾਜ ਸਾਹਿਬ ਜੀ ਅੱਗੇ ਵਿਚਾਰ ਰਿਹਾ, ਇੱਕ ਤਾਂ ਭਾਈ ਇੱਕ ਦਿਨ ਪੱਕਾ ਦੱਸ ਦੋ ਮੈਨੂੰ, ਕਦੇ 45 ਮਿੰਟ ਕਹਿ ਦਿੰਦੇ ਹੋ ਤੁਸੀਂ, ਕਦੇ ਸਟੇਜ ਤੇ 40 ਕਹਿ ਦਿੰਦੇ, ਮੈਨੂੰ ਬੜੀ ਕਨਫਿਊਜ਼ਨ ਜਾ ਹੋ ਜਾਂਦੀ ਹੈ, ਅੱਜ 40 ਕਹੇ ਤੇ ਕੱਲ 45, ਇੱਕ ਇੱਕ ਦਿਨ ਦੇ ਵਿੱਚ ਨਾ ਟਾਈਮ ਬਦਲੋ, ਇੱਕ ਦਿਨ ਦੇ ਵਿੱਚ ਚਾਹੇ ਤੁਸੀਂ 30 ਮਿੰਟ ਕਰੋ,
जे 40 भी नहीं है मेनू नहीं कोई इतराज तुम अपना प्रबंध देखो पर यह नहीं गल भी एक दिन 40 अगले दिन 45 अगले दिन 45 अगले दिन 40 शब्द का मन बनिया होंगे पहले वह कटवट करनी जी फिर वह ठीक नहीं लगती है। हाँ जी बोलो नानक विचार है संत जन ये जेडे संत जन ब्रह्म ज्ञानी सतपुरश आत्मा की सिख्याता वाले वह ब्रह्म की विचार न करते हैं ਉਹ ਕੱਲੇ ਬ੍ਰਹਮ ਨੂੰ ਵਿਚਾਰਦੇ ਹਨ ਜੀ ਚਾਰ ਵੇਦ ਕਹਿੰਦੇ ਉਸ ਬ੍ਰਹਮ ਦੀ ਵਿਆਖਿਆ ਚਾਰੇ ਵੇਦਾਂ ਚ ਵੀ ਕਹੀ ਆ ਕਿਵੇਂ ਅਹੰ ਬ੍ਰਹਮਸਮੀ ਆਯਮ ਆਤਮਾ ਬ੍ਰਹਮ ਪ੍ਰਗਿਆਨ ਮਾਨੰਦ ਬ੍ਰਹਮ ਤੇ ਇਹ ਸਾਰੇ ਮਹਾਂਵਾਕ ਨੇ ਵੇਦਾਂ ਨੇ ਵੀ ਕਹੇ ਨਾ ਚਾਰ ਵੇਦ ਵੀ ਜੀਵ ਈਸ਼ ਦੀ ਏਕਤਾ ਦੇ ਮਹਾਂਵਾਕ ਕਹਿੰਦੇ ਹਨ ਭਗਤ ਮੁਖਾ ਤੇ ਬੋਲਦੇ ਭਗਤ ਜਿਹੜੇ ਬ੍ਰਹਮ ਗਿਆਨ ਦੇ ਬਚਨ ਭਾਈ ਬ੍ਰਹਮ ਗਿਆਨੀ ਉਹ ਵੀ ਮੁਖ ਤੋਂ ਬੋਲਦੇ ਰਹਿੰਦੇ ਆ ਜੇਤਾ ਬੋਲਣ ਤੇਤਾ ਗਿਆਨ ਹੈ ਉਹਨਾਂ ਦਾ ਉਹ ਵੀ ਬ੍ਰਹਮ ਗਿਆਨ ਬੋਲਦੇ ਨੇ ਬਚਨ ਹੋ ਬੰਦੇ ਤੇ ਉਹ ਬਚਨ ਜਿਹੜੇ ਨੇ ਭਾਈ ਪੂਰੇ ਨਾ ਜੀਵ ਈਸ਼ ਦੀ ਏਕਤਾ ਕਰਾਉਣ ਦੇ ਵਿੱਚ ਸਹਾਇਕ ਹੁੰਦੇ ਨੇ ਪ੍ਰਗਟ ਪਹਾਰਾ ਜਾਪਦਾ ਪਹਾਰਾ ਨਾਮ ਪਸਾਰੇ ਦਾ ਸਾਰੇ ਪਸਾਰੇ ਦੇ ਵਿੱਚ ਇਹ ਪ੍ਰਗਟ ਹੀ ਗੱਲ ਹੈ ਕੋਈ ਲੁਕੀ ਛਿਪੀ ਨਹੀਂ ਹੈ ਸਭ ਲੋਕ ਸੁਣਨ ਦੇ ਸਾਰੇ ਲੋਕ ਸੁਣਦੇ ਹੈ ਕੀ ਸੁਣਦੇ ਹੈ ਹਰ ਹਰ ਜਨ ਦੋਈ ਏਕ ਹੈ ਇਹ ਗੱਲ ਗੁਰੂ ਗੋਬਿੰਦ ਸਿੰਘ ਜੀ ਨੇ ਨਹੀਂ ਸੁਣੀ ਹਰ ਕਾ ਸੇਵਕ ਸੁਹਾਰੀ ਜਿਹਾ ਰਾਮ ਸੰਤ ਮੈਂ ਭੇਦ ਕੁਛ ਨਹੀਂ ਸਾਰੇ ਲੋਕਾਂ ਨੇ ਸੁਣੀ ਹੈ ਗੱਲ ਗੁਰਬਾਣੀ ਚੋਂ ਉਹ ਵੀ ਪ੍ਰਮਾਤਮਾ ਦਾ ਰੂਪ ਹੋ ਜਾਂਦੇ ਨੇ ਇਸ ਪ੍ਰਕਾਰ ਕਿਹਾ ਹੈ ਸੁਖ ਨਾ ਪਾਏ ਮੁਗਦ ਨਾਰ ਜਿਹੜੇ ਮੂਰਖ ਬੰਦੇ ਹੈ ਉਹ ਨਹੀਂ ਕਦੇ ਵੀ ਸੁਖ ਪਾ ਸਕਦੇ ਅਗਿਆਨੀ ਨੂੰ ਸੁਖ ਨਹੀਂ ਹੈ ਕਿਹੜਾ ਸੁਖ ਆਤਮਿਕ ਸੁਖ ਉਹ ਨਾ ਪਾਏ ਮੁਗਦ ਮੂਰਖ ਬੰਦੇ ਜਿਹੜੇ ਅਗਿਆਨੀ ਹਨ ਸੰਤ ਨਾਲ ਕਹਿੰਦੇ ਤੇ ਉਹ ਜਿਹੜੇ ਮੂਰਖ ਨੇ ਕਈ ਵਾਰੀ ਐਸਾ ਤਾਂ ਹੁੰਦਾ ਬੇਲੋੜਾ ਹੀ ਸੰਤਾਂ ਨਾਲ ਖੈਣ ਲੱਗ ਜਾਂਦੇ ਸੰਤਾਂ ਨੂੰ ਬੇਲੋੜਾ ਦੁੱਖ ਦੇਣ ਲੱਗ ਜਾਂਦੇ ਉਦੋਂ ਸਮਝ ਲਓ ਵੀ ਉਹਦੀ ਕੋਈ ਮਾੜੀ ਕਿਸਮਤ ਜਾ ਕੇ ਆਈ ਹੈ ਉਹਦੇ ਵਸ ਦੀ ਗੱਲ ਨਹੀਂ ਉਹਦੀ ਕੋਈ ਕਿਸਮਤ ਨੇ ਪਲਟਾ ਦੇ ਦਿੱਤਾ ਸੰਤ ਸਤਾਏ ਤੀਨ ਹਾਨ ਤਿੰਨ ਤਰ੍ਹਾਂ ਦਾ ਨੁਕਸਾਨ ਹੁੰਦਾ ਧਰਮ ਅਰਥ ਸੁਖ ਬੰਸ ਤੀਨੋ ਹੀ ਨੂੰ ਦੇਖ ਲਓ ਰਾਵਣ ਕਹਿਰੋ ਕੰਸ ਆਹੀ ਕੰਮ ਕਰਿਆ ਸੀ ਉਹਨਾਂ ਨੇ ਇਸ ਕਰਕੇ ਕਹਿੰਦੇ ਉਹ ਫਿਰ ਕਹਿੰਦੇ ਹਨ ਬ੍ਰਹਮ ਗਿਆਨੀ ਮਹਾਂਪੁਰਸ਼ਾਂ ਦੇ ਨਾਲ ਤੇ ਉਹਨਾਂ ਨੂੰ ਫਿਰ ਭਾਈ ਬੜਾ ਭਾਰੀ ਕਸਬੇ ਚੱਲਣਾ ਪੈਂਦਾ ਹੈ ਓਏ ਲੋਚਨ ਉਹਨਾਂ ਗੁਣਾਂ ਨੂੰ ਉਹ ਚਾਹੁੰਦੇ ਨੇ ਬ੍ਰਹਮ ਗਿਆਨੀ ਵਾਲੇ ਗੁਣ ਮਿਲ ਜਾਣ ਜਿਹੜੇ ਮੂਰਖ ਪਖੰਡੀ ਨੇ ਓਏ ਅਹੰਕਾਰ ਸੜਨ ਦੇ ਇਹ ਬ੍ਰਹਮ ਗਿਆਨ ਕਿੱਥੋਂ ਹੋ ਜਾਵੇ ਅਹੰਕਾਰ ਦੇ ਵਿੱਚ ਤਾਂ ਸੜ ਰਹੇ ਨੇ ਈਰਖਾ 'ਚ ਸੜ ਰਹੇ ਦਵੈਸ਼ ਸੜ ਰਹੇ ਗਿਆਨ ਨਹੀਂ ਨੇੜੇ ਹੋ ਸਕਦਾ ਉਹਨਾਂ ਦੇ ਓਏ ਵਿਚਾਰੇ ਕਿਆ ਕਰਹਿ ਬਸ ਉਹ ਬ੍ਰਹਮ ਦੀ ਵਿਚਾਰ ਕੀ ਕਰਨ ਬ੍ਰਹਮ ਦੇ ਵਿਚਾਰ ਤਾਂ ਕਰ ਹੀ ਨਹੀਂ ਸਕਦੇ ਅਗਿਆਨੀ ਹਨ ਜਾਂ ਭਾਗ ਤੁਰ ਮੰਦੇ ਕਿਉਂਕਿ ਅਗਿਆਨ ਨੇ ਮਤ ਮਾਰ ਦਿੱਤੀ ਹੈ ਮੰਦੇ ਭਾਗ ਨੇ ਜੋ ਮਾਰੇ ਤਿੰਨ ਪਾਰ ਬ੍ਰਹਮ ਜਿਨ੍ਹਾਂ ਤੇ ਮਾਰ ਕਰਤਾਰ ਦੀ ਪੈ ਗਈ ਹੈ ਜੋ ਮਾਰੇ ਪਰਮੇਸ਼ਰ ਨੇ ਮਾਰ ਦਿੱਤੇ ਨੇ ਪਾਰ ਮੈਂ ਪਰਮੇਸ਼ਰ ਵਾਹਿਰ ਨੇ ਵਾਹਿਗੁਰੂ ਨੇ ਸੇ ਕਿਸੇ ਨਾ ਸੰਦੇ ਉਹ ਕਿਸੇ ਦੇ ਜੋਗੇ ਵੀ ਨਹੀਂ ਹੈ ਮਹਾਰਾਜ ਸਾਹਿਬ ਜੀ ਨੇ ਦਿੱਲੀ ਜਿੱਥੇ ਮਜਨੂ ਟਿੱਲਾ ਗੁਰਦੁਆਰਾ ਹੈ ਉੱਥੇ ਹਾਥੀ ਮਰਿਆ ਸੀ ਤੇ ਉੱਥੇ ਰੋਣ ਕੌਣ ਦੀ ਆਵਾਜ਼ ਜਿਹੜੀ ਗੁਰੂ ਨਾਨਕ ਸਾਹਿਬ ਦੇ ਕੰਨਾਂ 'ਚ ਪਈ ਸਵਾਦੀ ਖੁੱਲ੍ਹ ਗਈ ਆਨੰਦ ਮਾਣ ਕੇ ਹਟੇ ਕਹਿੰਦੇ ਮਰਦਾਨਿਆ ਜਾ ਕੇ ਦੇਖ ਕੇ ਆ ਤਾਂ ਇਹ ਰੋਂਦੇ ਕੌਣ ਉਹ ਗਿਆ ਕਹਿੰਦੇ ਮਹਾਰਾਜ ਵੀ ਹਾਥੀ ਮਰ ਗਿਆ ਹਥਵਾਨ ਰੋਂਦਾ ਤੇ ਨਾਲੇ ਉਹਦੇ ਨਿਆਣੇ ਰੋਂਦੇ ਆ ਘਰ ਵਾਲੀ ਰੋਂਦੀ ਹੈ ਇਹ ਮਹਾਰਾਜ ਸਾਹਿਬ ਕਹਿੰਦੇ ਵੀ ਚੱਲ ਭਾਈ ਗਰੀਬਾਂ ਦਾ ਜਿਹੜਾ ਨਾ ਉਹ ਦੁੱਖ ਸੁਣਨਾ ਚਾਹੀਦਾ ਮਹਾਰਾਜ ਚੱਲ ਕੇ ਆਪ ਚਲੇ ਕਹਿੰਦੇ ਹਥਵਾਨ ਰੋਣਾ ਬੰਦ ਕਰ ਮੇਰੀ ਗੱਲ ਸੁਣ ਕਹਿੰਦਾ ਹਾਂਜੀ ਕਹਿੰਦੇ ਹਾਥੀ ਤੇਰਾ ਸੀ ਕਹਿੰਦੇ ਨਾ ਜੀ ਬਾਦਸ਼ਾਹ ਕਹਿੰਦੇ ਤੂੰ ਕੀ ਰੋਣਾ ਬਾਦਸ਼ਾਹ ਰੋਵੀ ਜੀ ਹਾਥੀ ਮਰੇ ਕਹਿੰਦਾ ਜੀ ਮੈਂ ਤਾਂ ਆਪਣੇ ਰੁਜ਼ਗਾਰ ਨੂੰ ਰੋਣਾ ਹਥਵਾਨ ਦੀ ਡਿਊਟੀ ਥਾਂ ਥਾਂ ਨਹੀਂ ਮਿਲਦੀ ਅਰੇ ਬਾਦਸ਼ਾਹ ਬੜਾ ਕੱਬਾ ਹੈ ਇਹਨੇ ਕਹਿਣਾ ਤੇਰੀ ਅਣਗਹਿਲੀ ਨਾਲ ਮਰਿਆ ਮੈਂ ਤਾਂ ਤਾਂ ਰੋਣਾ ਮੇਰਾ ਰੁਜ਼ਗਾਰ ਗਿਆ ਨਿਆਣੇ ਤਾਂ ਰੋਂਦੇ ਰੁੜ ਜਾਂਗੇ ਅਸੀਂ ਭੁੱਖੇ ਮਰਾਂਗੇ ਮਰਦਾਨੇ ਨੂੰ ਤਰਸ ਆ ਗਿਆ ਕਹਿੰਦਾ ਗਰੀਬ ਨਿਵਾਜ ਕਿੰਨੀਆਂ ਥਾਵਾਂ ਤੇ ਸੁੱਕੇ ਬਿਰਸ਼ਾਰੇ ਕਰਦੇ ਮਰੇ ਜਿਉਂਦੇ ਕਰਦੇ ਆ ਹਾਥੀ ਮਹਾਰਾਜ ਕਿੰਨਾ ਔਖੀ ਗੱਲ ਹੈ ਵੀ ਇਹਨਾਂ ਵਿਚਾਰਿਆਂ ਦਾ ਗਰੀਬਾਂ ਦਾ ਕਹਿੰਦੇ ਚੰਗਾ ਮਰਦਾਨਿਆ ਜੇ ਫਿਰ ਤੇਰਾ ਐਸੀ ਸਮਤੀ ਹੈ ਜਲ ਲਿਆ ਸਤਨਾਮ ਕਹਿ ਕੇ ਜਲ ਛਿੜਕਿਆ ਤੇ ਹਾਥੀ ਜਿਉਂਦਾ ਹੋ ਗਿਆ ਬਾਦਸ਼ਾਹ ਨੂੰ ਪਤਾ ਲੱਗਿਆ ਕਹਿੰਦਾ ਵੀ ਉਹ ਫਕੀਰ ਕਰਾਂ ਵਾਤੀ ਹੈ ਮੇਰੇ ਕੋਲ ਬੁਲਾ ਕੇ ਲਿਆਓ
ਕਹਿੰਦੇ ਜੀ ਤੁਹਾਨੂੰ ਬਾਦਸ਼ਾਹ ਬੁਲਾਉਂਦਾ। ਮਹਾਰਾਜ ਕਹਿੰਦੇ ਬਾਦਸ਼ਾਹ ਦੇ ਕੋਲ ਦੋ ਬੰਦੇ ਜਾਂਦੇ ਹੁੰਦੇ ਆ, ਇੱਕ ਤਾਂ ਜੇ ਗੁਨਾਹ ਕਰਿਆ ਹੋਵੇ ਉਹਨੂੰ ਫੜ ਕੇ ਲੈ ਕੇ ਜਾਂਦੇ ਨੇ ਬਾਦਸ਼ਾਹ ਦੇ ਕੋਲ, ਚੱਲ ਵੀ ਬਾਦਸ਼ਾਹ ਕੋਲ, ਮੈਂ ਗੁਨਾਹ ਕੋਈ ਨਹੀਂ ਕਰਿਆ ਇਸ ਕਰਕੇ ਮੈਂ ਨਹੀਂ ਜਾਣਾ। ਦੂਸਰਾ ਜਿਹੜਾ ਬਾਦਸ਼ਾਹ ਕੋਲ ਕੋਈ ਮੰਗਣ ਜਾਵੇ ਵੀ ਬਾਦਸ਼ਾਹ ਸਲਾਮਤ ਮੈਨੂੰ ਆਹ ਭੀਖ ਦਿਓ, ਮੈਂ ਉਹ ਤਾਂ ਮੰਗਣਾ ਵੀ ਕੁਛ ਨਹੀਂ ਲੰਘ ਜਾਵਾਂ, ਜੇ ਬਾਦਸ਼ਾਹ ਨੂੰ ਲੋੜ ਆ ਉਹ ਆਵੇ ਮੇਰੇ ਕੋਲ। ਉਹ ਕਹਿੰਦੇ ਫਕੀਰ ਐਂ ਕਹਿੰਦਾ ਆ ਗਿਆ ਤੇ ਮਹਾਰਾਜ ਸਾਹਿਬ ਜੀ ਨੂੰ ਕਹਿੰਦਾ ਜੀ ਹਾਥੀ ਤੁਸੀਂ ਜੋਧਾ ਕੀਤਾ? ਕਹਿੰਦੇ ਨਹੀਂ ਕਰਤਾਰ ਨਹੀਂ ਕੀਤਾ। ਕਹਿੰਦਾ ਬੜੀ ਕਰਾਮਾਤ ਹੈ। ਕਹਿੰਦਾ ਜੀ ਮੈਂ ਦੇਖਣਾ ਚਾਹੁੰਦਾ ਵੀ ਤੁਸੀਂ ਐਂ ਕਰੋ ਵੀ ਹਾਥੀ ਇਹ ਦੁਬਾਰੇ ਮਰ ਜਾਵੇ। ਮਹਾਰਾਜ ਕਹਿੰਦੇ ਖੁਦਾ ਨੇ ਤੇਰੀ ਰਸਨਾ ਤੋਂ ਇਹ ਠੀਕ ਹੈ ਕਢਾਇਆ ਕਿਉਂਕਿ ਇਹਦੀ ਪ੍ਰਾਰਭ ਦੇ ਮੁਖੀ ਹੋਈ ਹੈ। ਕਹਿੰਦੇ ਤਾਂ ਮਰੇ ਹੀ ਪਿਆ ਬਸ ਤੇ ਕਹਿਣ ਦੇ। ਮਹਾਰਾਜ ਕਹਿੰਦੇ ਹਾਥੀ ਜਾ ਵੀ ਅਗਲੀ ਦੁਨੀਆਂ ਨੂੰ, ਤੇਰਾ ਉਹ ਵੀ ਭਲਾ ਹੋ ਗਿਆ। ਅੰਤ ਵੇਲੇ ਦਰਸ਼ਨ ਹਾਥੀ ਦੜਮ ਦੇ ਕੇ ਧਰਤੀ ਦੇ ਡਿੱਗ ਪਿਆ, ਮਰ ਗਿਆ। ਬਾਦਸ਼ਾਹ ਕਹਿੰਦਾ ਜੀ ਹੁਣ ਜਿਉਂਦਾ ਕਰੋ। ਕਹਿੰਦੇ ਹੁਣ ਨਹੀਂ ਹੋਣਾ। ਕਹਿੰਦੇ ਕਿਉਂ? ਕਹਿੰਦੇ ਪਹਿਲਾਂ ਖੁਦਾ ਨੇ ਮਾਰਿਆ ਸੀ, ਖੁਦਾ ਦੇ ਬੰਦੇ ਨੇ ਜਿਉਂਦਾ ਕੀਤਾ। ਕਹਿੰਦੇ ਹੁਣ ਖੁਦਾ ਦੇ ਬੰਦੇ ਨੇ ਮਾਰ ਦਿੱਤਾ ਤੇ ਹੁਣ ਖੁਦਾ ਨੇ ਵੀ ਜਿਉਂਦਾ ਨਹੀਂ ਕਰਨਾ, ਉਹ ਮਰੇ ਹੀ ਗਿਆ। ਸੋ ਇਸ ਕਰਕੇ ਅਹਿਸਾਸ ਜੀ ਤੇ ਜੋ ਮਾਰੇ ਤਿੰਨ ਪਾਰ ਬ੍ਰਹਮ ਜਿਹੜੇ ਸਤ ਪੁਰਸ਼ ਹਨ ਉਹਨਾਂ ਦੀ ਮਾਰ ਜੇ ਪੈ ਗਈ ਹੈ ਕਿਸੇ ਨਾ ਸੰਦੇਹ ਕਿਸੇ ਦੇ ਵੀ ਨਹੀਂ ਹੈ। ਵੈਰ ਕਰੇ ਨਿਰਵੈਰ ਨਾਲ, ਜਿਹੜੇ ਭਾਈ ਨਿਰਵੈਰ ਜਿਹੜਾ ਕੋਈ ਵੈਰ ਨਹੀਂ ਕਰ ਉਹਦੇ ਨਾਲ ਵੈਰ ਕਰਨਾ, ਕਹਿੰਦੇ ਪੂਰੇ ਸੰਸਾਰ ਦਾ ਪਾਪੀ ਆ ਉਹ ਬੰਦਾ ਜਿਹੜਾ ਨਿਰਵੈਰ ਨਾਲ ਵੈਰ ਕਰੇ। ਤਿੰਨ ਪਾਪ ਜਗਤੇ ਕਾਸੇ ਰਹੇ, ਵੈਰ ਕਰੇ ਨਿਰਵੈਰ ਨਾਲ ਜਿਹੜੇ ਵੈਰ ਕਰਦੇ ਨਾ ਤੇ ਉਹਦਾ ਪੂਰੇ ਸੰਸਾਰ ਦਾ ਪਾਪੀ ਕਿਹਾ ਹੈ। ਧਰਮ ਨਿਆਏ ਪਚੰਦੇ, ਧਰਮ ਰਾਜ ਦੇ ਫਿਰ ਨਿਆਂ ਦੇ ਵਿੱਚ ਪਚਦੇ ਨਰਕਾਂ ਦੇ ਵਿੱਚ। ਜੋ ਜੋ ਸੰਤ ਸਰਾਪਿਆ, ਜਿਹੜਾ ਜਿਹੜਾ ਵੀ ਭਾਈ ਸੰਤਾਂ ਨੇ ਤਰਕਾਰ ਦਿੱਤਾ ਬ੍ਰਹਮ ਗਿਆਨੀਆਂ ਨੇ, ਸੇ ਫਿਰੇ ਪਵੰਦੇ ਉਹਦਾ ਫਿਰ ਜੂਨਾਂ ਚ ਪਾਉਂਦੇ ਫਿਰਦੇ ਆ। ਪੇਟ ਮੁੰਡਾ ਹੂੰ ਕੱਟਿਆ, ਤੇ ਪੇਟ ਜਿਹੜਾ ਮੁੱਢ ਤੋਂ ਕੱਟਿਆ ਜਾਵੇ ਜਿਵੇਂ ਉਸਦੇ ਤਿਸ ਡਾਲ ਸੁਕੰਦੇ ਉਹਦੇ ਜਾਲੀਆਂ ਸੁੱਕ ਜਾਣੇ, ਇਸੇ ਤਰ੍ਹਾਂ ਸਰੀਰ ਰੂਪੀ ਵਿਰਸ਼ ਦੇ ਜਦੋਂ ਇਹਦੇ ਨਾਲ ਸਵਾਸ ਰੂਪੀ ਜੜ ਵੱਢ ਦਿੱਤੀ ਜਾਵੇ ਤਾਂ ਇਹਦੇ ਇੰਦਰੇ ਰੂਪੀ ਟਾਹਣੀਆਂ ਸੁੱਕ ਜਾਂਦੀਆਂ। ਇਹਦੇ ਹੈਗੇ ਚਾਰ ਪੰਜ ਅਰਥ ਇਕੱਲੀ ਇੰਨੀ ਤੁਕਦੇ, ਪਰ ਹੁਣ ਸਮਾਂ ਹੋ ਗਿਆ। ਆਓ ਇਹ ਦੂਹਰੇ ਅਰਥ ਸਾਸੀ ਉਦਣ ਹੋ ਨਹੀਂ ਸਕੇ ਕਿਉਂਕਿ ਉਸ ਦਿਨ ਸਾਸੀ ਬਾਝ ਅਰਥਾਂ ਦਾ ਹੀ ਪਥਾਨਕਾ ਦੇ ਨਾਲ ਸੀ। ਗੁਰੂ ਕਿਰਪਾ ਕਰੋ ਆਓ ਇੱਥੇ ਸਮਾਪਤੀ ਹੈ। ਜੋ ਜੋ ਸੰਤ ਸਰਾਪਿਆ ਸੇ ਫਿਰ ਹੈ ਪਵੰਦੇ, ਪੇਟ ਮੁੰਡਾ ਹੂੰ ਕੱਟਿਆ ਤਿਸ ਡਾਲ ਸੁਕੰਦੇ। ਹੇ ਗੋਬਿੰਦ ਹੇ ਗੋਪਾਲ ਹੇ ਦਿਆਲ ਲਾਲ, ਪ੍ਰਾਣਨਾਥ ਅਨਾਥ ਸਖੇ ਦੀਨ ਦਰਦ ਨਿਵਾਰ, ਸਮਰੱਥ ਅਗਮ ਪੂਰਨ ਹੇ ਮਾਇਆ ਤਾਰ, ਅੰਧਕੂਪ ਮਹਾਪਿਆਨ ਨਾਨਕ ਪਾਰ ਉਤਾਰ, ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਇਆ, ਇੱਕ ਅੱਖਰ ਹਰ ਮਨ ਵਸਤ ਨਾਨਕ ਹੋਤ ਨਿਹਾਲ, ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਤਰੇ ਪਾਰ, ਸਰਦਾ ਕਰ ਸੇਵ ਦੇ ਪਾਰ ਉਤਾਰ ਨਹਾ, ਸਰਦਾ ਕਰ ਸੇਵ ਦੇ ਪਾਰ ਉਤਾਰ ਨਹਾ। ਸਾਸ ਜੀ ਇੱਕ ਬੇਨਤੀ ਹੈ ਵੀ ਕੱਲ ਨੂੰ ਜਿਹੜੀ ਕਥਾ ਹੈ ਉਹ ਸਾਡੇ ਜਥੇ ਦੇ ਵਿਦਿਆਰਥੀ ਗਿਆਨੀ ਸਿੰਘ ਕਰਨਗੇ। ਦਾਸ ਨੂੰ ਕੋਈ ਅਤੀ ਜ਼ਰੂਰੀ ਇਸ ਕਰਕੇ